ਚੱਲ ਕੋਈ ਨਾ ਬੈਠਾ ਬਾਬੇ ਨੂੰ ਬਹਿਣ ਦੇ ਨਾ ਡਿੱਗ ਪਏ। ਮੈਂ ਬਾਬਾ ਨਹੀਂ ਕਹਿੰਦਾ ਉਹਦਾ ਬਾਬਾ ਪੰਜ ਦਾ ਭੇਜੀ ਆ ਔਰ ਜਿਹੜੇ ਬੰਦੇ ਨੇ ਪਰ ਅੱਜ ਇਹ ਗੱਲ ਦਾ ਬੰਦਾ ਨਹੀਂ ਹੋਈ ਆ ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਜਲਾਲਪੁਰ ਦੇ ਵਿੱਚ ਪਿੰਡ ਸੈਦੋਵਾਲ ਤੋਂ ਅਸੀਂ ਪਹੁੰਚੇ ਜ਼ਿਲ੍ਹਾ ਕਪੂਰਥਲਾ। ਇਹਨਾਂ ਨੇ ਸਾਨੂੰ ਫੋਨ ਕੀਤਾ, ਇਸ ਪਿੰਡ ਵਾਲਿਆਂ ਨੇ, ਜਲਾਲਪੁਰ ਵਾਲਿਆਂ ਨੇ, ਵੀ ਸਾਡੇ ਕੋਲ ਇੱਥੇ ਪੱਠੇ ਨਹੀਂ ਪਹੁੰਚੇ ਤੇ ਦਾਸ ਇੱਥੇ ਪਹੁੰਚਾ ਆ। ਅਸੀਂ ਫੇਸਬੁੱਕ ਉੱਤੇ ਨੰਬਰ ਪਾਇਆ, ਨਾ ਫੇਸਬੁੱਕ ਤੋਂ ਨੰਬਰ ਚੱਕਿਆ। ਜਿਹੜੇ ਮੋਗੇ ਜ਼ਿਲ੍ਹੇ ਦੇ ਆ ਬੰਦੇ ਸੈਦੋਗੇ, ਉੱਥੋਂ ਪੱਠੇ ਲੈ ਕੇ ਇਹ ਵੀਰ ਪਹੁੰਚੇ ਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਆਹ ਦੇਖੋ ਪੱਠੇ ਹੁਣ ਟਰਾਲੀ ਉੱਤੋਂ ਇਹ ਲਾ ਕੇ ਜਿੰਨੀ ਲੋੜ ਆ ਉਹਨੇ ਦੇ ਰਿਹਾ। ਜੇ ਜਲਾਲਪੁਰ ਤੋਂ ਇਹ ਜਿਹੜਾ ਸਿੰਘ ਖੜਾ ਆ, ਇਹਨੇ ਫੇਸਬੁੱਕ ਤੋਂ ਨੰਬਰ ਚੱਕਿਆ ਤੇ ਦਾਸ ਨੂੰ ਫੋਨ ਕੀਤਾ। ਬਹੁਤ ਬਹੁਤ ਇਹਨਾਂ ਦਾ ਧੰਨਵਾਦ। ਇਹ ਜਿੱਥੇ ਪੱਠੇ ਡੇਰੇ ਉੱਤੇ ਲਾਉਣ ਦਾ ਇਹਨਾਂ ਨੂੰ ਕਹਿੰਦੇ ਆ ਵੀ ਇਹ ਆਏ ਹੋਏ ਸੱਜਣਾ ਦਾ ਇਹੀ ਧੰਨਵਾਦ ਕਰਨ। ਬੋਲੋ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਲੈ ਵੀ ਆ ਜਾ ਕਰਾ ਤੂੰ ਵੀ ਹੁਣ।